Thanks a million for tuning in. मैं थोड़ा दोस्त थोड़ा होस्ट जसवीर सिंह ये वीडियो च आप एक IELTS एग्जाम के एसे के आइडियाज डिस्कस करांगे उदे नाल रिलेटेड जो यूजफुल वोकैबुलरी है और उदे बारे डिस्कस करांगे सो विदाउट वेस्टिंग अ सिंगल सेकेंड लेट अस मूव टू वर्ड्स अवर टॉपिक हाँ जी अज का अपना टॉपिक हैगा द गैप बिटवीन रिच एंड पुअर इज इनक्रीजिंग वट प्रॉब्लम्स डज इट कॉज and what solutions can you suggest so rich or poor de vichkar jehda gap hega hai oh badda ja reha hai ki problems ho sakde ne ki solutions ho sakde hai वैसे मैं तीन चीजा डिस्कस करूंगा जनरली दो होंदिया ने मैं causes भी डिस्कस करूंगा causes problem and solution in case ਤੁਹਾਨੂੰ causes solution ਐਸੇ ਆ ਜਾਏ so ਤਿੰਨ ਚੀਜ਼ਾਂ ਆਪਾਂ ਇਸ ਟੌਪਿਕ ਇਸ ਵੀਡੀਓ ਵਿੱਚ ਕਵਰ ਕਰ ਰਹੇ ਹਾਂ सब तो पहला आप थोड़ी जी टॉपिक की मेन वोकैबलरी की गल करते हैं क्योंकि जो अपन अच्छी वोकैबलरी पता होगी तो आप नैट पर भी अच्छा चीज़ा सर्च आउट कर सकते हैं तो इस ऐसे लिखना खैर उन्ना मुश्किल नहीं है आइडियाज आ जाते हैं थोड़ी जी मैंने वोकैबलरी की जरूर कमी लगी है कि बच्चों तो वोकैबलरी नहीं फुट हुई खास करके जिहड़ी आपां कह रहे हैं द गैप बिटवीन रिच एंड पुअर इस चीज़ नूं आपां किवें लिखिए गैप नूं गैप ही बार बार रिपीट हो रहा है कुछ अच्छे स्पैसिफिक वर्ड्स है जिहड़े आपां यूज कर सकते हैं सब तो पहला गैप आ जिहड़ा गैप की जगह ते आपां डिवाइड वर्ड यूज कर सकते हैं द वैल्थ डिवाइड द वैल्थ की हुंदी है जो बंदे की यानी कि जिन्नी उहदे कोल प्रॉपर्टी हैगी है चाहे वह पैसा हैगा चाहे वह उहदे कोल हाउस या कार है उहनूं वैल्थ बोल दिंदे आ वैल्थ गैप या वैल्थ डिवाइड इको चीज हैगी है इनकम गैप या इनकम डिवाइड इको चीज हैगा द गैप बिटवीन पुअर एंड रिच द डिवाइड बिटवीन पुअर एंड रिच द इनकम डिवाइड बिटवीन पुअर एंड इनकम कहने की जरूरत नहीं जो पुअर और रिच आए गए सो डिवाइड वर्ड यूज कराया जा सकता गैप की जगह से जी सब तो पहली चेंज से होर जे यूजफुल वर्ड है जो तुम पुटअप कर सकते हैं बहुत अच्छा जो वर्ड है इकनोमिक इनइक्वैलिटी इकनोमिक इनइक्वैलिटी यह मेन टॉपिक आ तुम गूगल से कुछ भी सर्च करना इस टॉपिक के रिलेटड तो तुम सर्च कर सकते हो टाइप करके इनइक्वैलिटी इकनोमिक इनइक्वैलिटी इन इंडिया इंडिया चैक कर सकते हो स्पैसीफिकली या तुम वर्ल्ड वाइड चैक करना तो वर्ल्ड वाइडली चैक कर सकते हो इकनोमिक इनइक्वैलिटी इनकम इनइक्वैलिटी वैल्थ इनइक्वैलिटी सो दीज आर द वर्ड्स जो इस टॉपिक के नाल जुड़े हुए थे तुम यानी कि टॉपिक रिलेटेड वोकैबलरी दे विच बहुत ज्यादा काउंट होने वाली चीजा सी ठीक है जी सो लेट अस स्टार्ट विद द कॉजेस नाउ कि कारण की ने जो अमीर अमीर हुई जा रहे हैं ते गरीब गरीब की हुई जा रहे हैं जो फर्स्ट कॉज मैनू लगता है वह गवर्नमेंट दियां रोंग पॉलिसीज हो सकदियां ने जो गवर्नमेंट मे बी एक ऑनेस्ट गवर्नमेंट हैगी आ ते आपां करप्शन नूं साइड ते रख रहे एक ऑनेस्ट गवर्नमेंट हैगी आ कि उहदियां पॉलिसीज रोंग हो सकदियां ने जो भी मीन ओह जिवें दा वी टैक्स कलैक्ट कर रही ने अपने पुअर पीपल तो या रिच पीपल तो वो टैक्स कलैक्शन दे विच कोई गड़बड़ हो सकती हैगी आ मे बी वो टैक्स कलैक्शन करके वह जिहड़े इक्वल अपॉर्चुनिटीज पुअर लोगों को नहीं दे पा रहे हैं तो पुअर होर पुअर हो जा रहे तो रिच की है होर रिच हो जा रहे तो रोंग पॉलिसीज कुड बी द रीजन बिहाइंड द जिहड़ा डिवाइड हो रहा है जो बढ़ रहा इनकम द गैप बढ़ रहा है या फिर आप इतने करप्शन को भी नाल ही लिंक कर सकते हैं गवर्नमेंट रोंग पॉलिसीज या गवर्नमेंट का जिहड़ा करप्शन होने करके तो गवर्नमेंट का जिहड़ा कनैक्शन होने करके रिच पीपल दे नाल क्योंकि जो गवर्नमेंट का कनैक्शन होंगे रिच पीपल दे नाल तां पहला कनैक्शन बनता क्यों क्योंकि रिच पीपल गवर्नमेंट नूं फंड करते हैं जो लीडर्स है पोलिटिशियन है उन्होंने फंड करते हैं इलैक्शन जीतने के लिए या इलैक्शन फाइट करने के लिए तो बाद दे विच जो गवर्नमेंट हैगी है उन्होंने पॉलिसीज फेवर करती हैगी है जिहड़ियां यानी कि रिच पीपल नूं ग्रो करने विच हैल्प करती है तो पुअर उत्थी रह जाता है जिहड़ा रिच है वह अगे निकल जाता है सो गवर्नमेंट द रिच पीपल दे नाल कनैक्शन कह लो या फिर फंडिंग लगा लो जो कनैक्शन उन्होंने आप हाईलाइट कर सकते हैं जी पोलिटिकल पार्टी फंडिंग होंगी है रिच पीपल तो वो दो रीजन हो सकते हैं इन्होंने कनैक्शन शो कर सकते हैं आप ठीक है जी जो सैकेंड वैसे मैं सैकेंड कॉज यह कहूँगा क्योंकि जो पहले दो कॉज आ मिक्सअप हो गए रोंग पॉलिसीज गवर्नमेंट्स कनैक्शन रोंग पॉलिसीज बनदियाँ क्यों ने कनैक्शन करके बनदियाँ है
ਹੁਣ ਟੈਕਨੋਲੋਜੀ ਦੀ ਗੱਲ ਕਰਦੇ ਹਾਂ, ਟੈਕਨੋਲੋਜੀ ਕਰਕੇ ਵੀ ਜਿਹੜਾ ਰਿਚ ਔਰ ਪੂਰ ਦੇ ਵਿਚਕਾਰ ਜਿਹੜਾ ਗੈਪ ਆ ਬਹੁਤ ਹੱਦ ਤੱਕ ਇਨਫਲੂਐਂਸ ਹੋ ਰਿਹਾ ਹੈਗਾ। ਕਿਵੇਂ ਹੋ ਰਿਹਾ ਹੈਗਾ ਆਪਾਂ ਵਾਈ ਵੀ ਦੱਸਣਾ ਹੈਗਾ, ਕਿਉਂਕਿ ਜਦੋਂ ਟੈਕਨੋਲੋਜੀ ਪਹਿਲਾਂ ਕੀ ਹੁੰਦਾ ਸੀ, ਜੋ ਪੂਅਰ ਪੀਪਲ ਸੀ ਉਹ ਜਿਹੜੇ ਅਨਸਕਿਲਡ ਲੋਕ ਸੀ ਜਿਹੜੇ ਟੈਕਨੋਲੋਜੀ ਨੂੰ ਨਹੀਂ ਯੂਜ਼ ਕਰਦੇ ਹੈਗੇ, ਉਹ ਉਹਨਾਂ ਤੋਂ ਕੰਮ ਲਿਆ ਜਾਂਦਾ ਸੀ ਜਾਂ ਉਹ ਆਪ ਵੀ ਲੇਬਰ ਵਰਕ ਦੇ ਵਿੱਚ ਲੇਬਰ ਫੋਰਸ ਦੇ ਵਿੱਚ ਸੀ ਉਹ। ਪਰ ਟੈਕਨੋਲੋਜੀ ਦੇ ਆਉਣ ਨਾਲ ਕੀ ਹੋਇਆ, ਜਿਹੜੇ ਰਿਚ ਪੀਪਲ ਸੀ ਉਹਨਾਂ ਨੇ ਰਿਪਲੇਸ ਕਰਤਾ ਜਿਹੜੀ ਅਨਸਕਿਲਡ ਲੇਬਰ ਸੀ ਵਿਦ ਆਟੋਮੇਸ਼ਨ। ਹੁਣ ਆਟੋਮੇਸ਼ਨ ਹੋਣ ਦੇ ਨਾਲ ਕੀ ਹੋਇਆ, ਜਿਹੜਾ ਰਿਚ ਪੀਪਲ ਸੀ ਉਹਦੀ ਪ੍ਰੋਡਕਟਿਵਿਟੀ ਵੱਧ ਗਈ, ਉਹਦੀ ਪ੍ਰੋਫਿਟ ਵੱਧ ਗਿਆ ਅਤੇ ਉਹ ਜ਼ਿਆਦਾ ਇਨਕਮ ਕਰਨ ਲੱਗ ਗਿਆ। ਅਤੇ ਜਿਹੜਾ ਪੂਅਰ ਪੀਪਲ ਸੀ ਜਿਹੜੇ ਅਨਸਕਿਲਡ ਲੇਬਰ ਸੀ ਜਿਹਨਾਂ ਦਾ ਇੱਕ ਇਨਕਮ ਦਾ ਸੋਰਸ ਸੀ ਉਹਦੀ ਜੋਬ ਸੀ, ਉਹਦੀ ਜੋਬ ਕੀ ਆ ਨਿਕਲ ਕੀਤਾ, ਰਿਡੰਡੈਂਸੀ ਬੋਲ ਦਿੰਦੇ ਹੈਗੇ ਆ ਜਦੋਂ ਜਿਹੜੀ ਆਟੋਮੇਸ਼ਨ ਹੈਗੀ ਆ ਔਰ ਸੋਰੀ ਮੈਂ ਥੋੜੀ ਪ੍ਰੋਨਾਸ਼ੀਏਸ਼ਨ ਮੇਰੇ ਤੋਂ ਸਹੀ ਨਹੀਂ ਹੋ ਰਹੀ ਇਹਦੀ, ਰਿਡੰਡੈਂਸੀ ਵਰਡ ਹੈਗਾ ਇੱਕ, ਮੈਂ ਕੋਸ਼ਿਸ਼ ਕਰੂੰਗਾ ਇਹਦੇ ਬਾਰੇ ਡਿਟੇਲ ਦੱਸਣ ਦੀ ਬਾਅਦ ਦੇ ਵਿੱਚ। ਸੋ ਉਹ ਆਟੋਮੇਸ਼ਨ ਕਰਕੇ ਹੋ ਰਹੀ ਹੈਗੀ ਆ, ਫਾਈਨ। ਸੋ ਯਾਨੀ ਕਿ ਟੈਕਨੋਲੋਜੀ ਇੱਕ ਕੌਜ਼ ਬਣ ਰਹੀ ਹੈਗੀ ਆ ਤੁਹਾਡਾ ਇਕਨੋਮਿਕ ਜਿਹੜਾ ਡਿਵਾਈਡ ਆ ਰਿਹਾ ਹੈਗਾ ਜਾਂ ਇਕਨੋਮਿਕ ਇਨਕੁਐਲਿਟੀ ਆ ਰਹੀ ਉਹਦਾ ਕਾਰਨ ਬਣ ਰਿਹਾ ਹੈਗਾ, ਠੀਕ ਹੈ। ਹੁਣ ਇਹਦੇ ਪ੍ਰੋਬਲਮਸ ਕੀ ਆਉਂਦੀਆਂ ਨੇ, ਲੈਟ ਅਸ ਡਿਸਕਸ ਦਾ ਪ੍ਰੋਬਲਮਸ ਨਾਓ। ਬਸ ਇਹਦੇ ਪ੍ਰੋਬਲਮਸ ਨੇ ਇੱਕ ਮੇਜਰ ਪ੍ਰੋਬਲਮ ਕੀ ਹੈ ਜਿਹਨੂੰ ਆਪਾਂ ਹਾਈਲਾਈਟ ਕਰ ਸਕਦੇ ਹੈਗੇ ਹਾਂ, ਉਹ ਸੋਸ਼ਲ ਪ੍ਰੋਬਲਮਸ ਆ ਗਈਆਂ ਨੇ। ਸੋਸ਼ਲ ਪ੍ਰੋਬਲਮਸ, ਸੋਸ਼ਲ ਪ੍ਰੋਬਲਮ ਦੇ ਵਿੱਚ ਹੀ ਹੈਲਥ ਕੇਅਰ ਅਤੇ ਐਜੂਕੇਸ਼ਨ ਦੋ ਵੱਡੇ ਚੀਜ਼ਾਂ ਹੈਗੀਆਂ ਨੇ ਜਿਹਨਾਂ ਨੂੰ ਆਪਾਂ ਫਰਦਰ ਐਕਸਪਲੇਨ ਕਰ ਸਕਦੇ ਹੈਗੇ ਹਾਂ। ਸੋਸ਼ਲ ਦੇ ਵਿੱਚ ਹੀ ਤੁਹਾਡੀ ਸੋਰੀ ਕ੍ਰਾਈਮ ਵੀ ਆ ਸਕਦਾ ਹੈਗਾ, ਤਾਂ ਸੋਸ਼ਲ ਪ੍ਰੋਬਲਮ ਤੁਹਾਡੀਆਂ ਪੂਅਰ ਹੈਲਥ ਫੈਸਿਲਿਟੀਜ਼ ਫਾਰ ਦਾ ਪੂਅਰ ਪੀਪਲ, ਪੂਅਰ ਐਜੂਕੇਸ਼ਨ ਫਾਰ ਦਾ ਪੂਅਰ ਪੀਪਲ ਅਤੇ ਰਾਈਜ਼ ਇਨ ਦਾ ਕ੍ਰਾਈਮ, ਇਹ ਤਿੰਨ ਮੇਜਰ ਪ੍ਰੋਬਲਮਸ ਨੇ ਜਿਹੜੀਆਂ ਨਿਕਲ ਸਕਦੇ ਹੈਗੇ, ਜਿਹਨਾਂ ਬਾਰੇ ਆਪਾਂ ਡਿਸਕਸ ਕਰ ਸਕਦੇ ਹੈਗੇ। ਹੁਣ ਕਿਵੇਂ ਹੈਲਥ ਕੇਅਰ ਦੀ ਕਿਵੇਂ ਮੇਨ ਕੰਡੀਸ਼ਨ ਮਾੜੀ ਹੁੰਦੀ ਆ, ਕਿਉਂਕਿ ਜਦੋਂ ਗੈਪ ਵੱਧ ਰਿਹਾ ਰਿਚ ਐਂਡ ਪੂਅਰ ਦੇ ਵਿਚਕਾਰ, ਠੀਕ ਹੈ ਜੀ। ਸੋ ਉਸ ਚੱਕਰ 'ਚ ਕੀ ਹੋ ਰਿਹਾ ਹੈਗਾ, ਜਿਹੜਾ ਪੂਅਰ ਪੀਪਲ ਹੈਗਾ ਉਹ ਅਫੋਰਡ ਨਹੀਂ ਕਰ ਪਾ ਰਿਹਾ ਗੁੱਡ ਐਜੂਕੇਸ਼ਨ ਅਤੇ ਗੁੱਡ ਹੈਲਥ ਕੇਅਰ ਫੈਸਿਲਿਟੀ, ਤਾਂ ਉਹਨਾਂ ਕਰਕੇ ਜਿਹੜੀ ਯਾਨੀ ਕਿ ਲਾਈਫ ਐਕਸਪੈਕਟੈਂਸੀ ਆ ਉਹ ਗਰੀਬ ਲੋਕਾਂ ਦੀ ਘੱਟ ਹੋ ਰਹੀ ਹੈਗੀ ਆ। ਅਮੀਰ ਲੋਕ ਹੈਲਥ ਕੇਅਰ ਦੀ ਫੈਸਿਲਿਟੀਜ਼, ਗੁੱਡ ਐਜੂਕੇਸ਼ਨ, ਹੈਲਥ, ਆਪਾਂ ਹੈਲਥ ਨੂੰ ਲੈ ਕੇ ਚੱਲਦੇ ਹਾਂ ਪਹਿਲਾਂ, ਹੈਲਥ ਕਰਕੇ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਵੱਧ ਰਹੀ ਹੈ, ਉਹ ਅੱਛੇ ਇਲਾਜ ਕਰਵਾ ਸਕਦੇ ਆ। ਪਰ ਗਰੀਬ ਲੋਕਾਂ ਦੀ ਜਿਹੜੀ ਲਾਈਫ ਐਕਸਪੈਕਟੈਂਸੀ ਹੁੰਦੀ ਆ, ਉਹਦੀ ਉਮਰ ਕਿ ਕਿੰਨਾ ਕੁ ਜੀ ਸਕਦੇ ਹੈਗੇ ਆ, ਤਾਂ ਉਹ ਉਹਨਾਂ ਦੀ ਘੱਟ ਰਹੀ ਹੈਗੀ ਆ। ਜੇ ਆਪਾਂ ਇਕੱਲੀ ਹੈਲਥ ਨੂੰ ਪਕੜੀਏ, ਜੇ ਆਪਾਂ ਇਕੱਲੀ ਐਜੂਕੇਸ਼ਨ ਨੂੰ ਪਕੜੀਏ, ਐਜੂਕੇਸ਼ਨ ਦੇ ਮਾਮਲੇ 'ਚ ਕੀ ਹੋ ਰਿਹਾ ਹੈਗਾ, ਜਿਹੜੇ ਰਿਚ ਪੀਪਲ ਹੈਗੇ ਆ ਉਹਨਾਂ ਦੇ ਜਿਹੜੇ ਬੱਚੇ ਚਾਹੇ ਅਨਟੈਲੈਂਟਡ ਨਹੀਂ ਹੈਗੇ, ਉਹ ਅੱਛੀ ਐਜੂਕੇਸ਼ਨ ਪਾ ਕੇ ਅਪਰਚੁਨਿਟੀ ਨੂੰ ਗ੍ਰੈਬ ਕਰ ਰਹੇ ਆ। ਜਿਹੜੇ ਪੂਅਰ ਪੀਪਲ ਆ ਉਹਨਾਂ ਦੇ ਟੈਲੈਂਟਡ ਬੱਚੇ ਵੀ ਅੱਛੀ ਐਜੂਕੇਸ਼ਨ ਨਾ ਮਿਲਣ ਕਰਕੇ ਜਿਹੜੀ ਅਪਰਚੁਨਿਟੀਜ਼ ਨੇ ਉਹਨਾਂ ਨੂੰ ਗ੍ਰੈਬ ਨਹੀਂ ਕਰ ਪਾ ਰਹੇ ਹੈਗੇ। ਸੋ ਇਸ ਵੇ ਦੇ ਨਾਲ ਮੀਨਜ਼ ਐਜੂਕੇਸ਼ਨ ਦੇ ਵਿੱਚ ਰਿਚ ਆਰ ਪੂਅਰ ਦਾ ਗੈਪ ਹੋਣ ਕਰਕੇ ਟੈਲੈਂਟ ਦਾ ਲੋਸ ਹੋ ਰਿਹਾ, ਸੋਸਾਇਟੀ ਦਾ ਵੀ ਲੋਸ ਆ ਅਤੇ ਉਹ ਈਵਨ ਕਿ ਰਿਚ ਪੀਪਲ ਲਈ ਵੀ ਲੋਸ ਹੈਗਾ ਕਿਤੇ ਨਾ ਕਿਤੇ ਉਹ, ਕਿਉਂਕਿ ਉਹਨੂੰ ਵੀ ਅੱਛੀ ਯਾਨੀ ਕਿ ਜਿਹੜੀ ਲੇਬਰ ਉਹ ਨਹੀਂ ਮਿਲ ਰਹੀ ਹੈਗੀ। ਪੂਅਰ ਪੀਪਲ ਨੂੰ ਜਦੋਂ ਅੱਛੀ ਐਜੂਕੇਸ਼ਨ ਨਹੀਂ ਮਿਲੂਗੀ ਤਾਂ ਉਹ ਅੱਛੇ ਲੇਬਰ ਵੀ ਕਿਵੇਂ ਬਣ ਪਾਉਗੀ, ਠੀਕ ਹੈ ਜੀ। ਸੋ ਐਜੂਕੇਸ਼ਨ ਅਤੇ ਹੈਲਥ ਦੇ ਰਿਲੇਟਡ ਮੈਂ ਡਿਸਕਸ ਕਰ ਸਕਦਾ ਚੀਜ਼ਾਂ। ਬਾਕੀ ਰਾਈਜ਼ ਇਨ ਦਾ ਕ੍ਰਾਈਮ ਇੱਕ ਬਿਲਕੁਲ ਹੈਲਥ ਆਰ ਕੇਅਰ ਤੋਂ ਥੋੜ੍ਹਾ ਜਿਹਾ ਹਟ ਕੇ ਟੋਪਿਕ ਹੈ। ਰਾਈਜ਼ ਇਨ ਦਾ ਕ੍ਰਾਈਮ ਤਾਂ ਇਹ ਹੋ ਗਿਆ ਕਿ ਓਬਵੀਅਸ ਆ, ਜਦੋਂ ਸੁਸਾਇਟੀ ਵਿੱਚ ਇੱਕ ਡਿਵਾਈਡ ਦਿਖੂਗਾ ਅਤੇ ਦੋ ਗਰੁੱਪਸ ਬਣ ਗਏ ਪੂਅਰ ਐਂਡ ਰਿਚ ਦੇ, ਜਿਹੜਾ ਪੂਅਰ ਹੋਊਗਾ ਉਹ ਐਨਵੀ ਫੀਲ ਕਰੂਗਾ, ਜੈਲਸੀ ਫੀਲ ਕਰੂਗਾ, ਫਰਸਟ੍ਰੇਟਡ ਹੋਊਗਾ, ਮੈਂਟਲ ਇਲਨੈਸ ਦੇ ਅੰਦਰ ਹੋਊਗਾ, ਤਾਂ ਉਸ ਫਰਸਟ੍ਰੇਸ਼ਨ ਦੇ ਵਿੱਚ ਉਹ ਓਬਵੀਅਸ ਆ ਜਿਹੜੀ ਆਪਣੀ ਫਰਸਟ੍ਰੇਸ਼ਨ ਆ ਉਹ ਥਰੂ ਕ੍ਰਾਈਮ ਸ਼ੋ ਕਰੂਗਾ। ਜ਼ਿਆਦਾਤਰ ਬੱਚੇ ਇੱਕ ਆਪਣੀ ਬੇਸਿਕ ਨੀਡਸ ਦੀ ਗੱਲ ਕਰਦੇ ਆ ਕਿ ਆਪਣੀ ਬੇਸਿਕ ਨੀਡਸ ਪੂਰੀ ਕਰਨ ਲਈ ਕ੍ਰਾਈਮ ਕਰੂਗਾ, ਉਹ ਵੀ ਆਪਾਂ ਲਿਖ ਸਕਦੇ ਹਾਂ। ਫਰਸਟ੍ਰੇਸ਼ਨ ਆਈ ਗੈਸ ਬੈਟਰ ਵਰਡ ਹੋਊਗਾ ਇਸ ਚੀਜ਼ ਨੂੰ ਐਕਸਪਲੇਨ ਕਰਨ ਲਈ ਰੈਦਰ ਦੈਨ ਬੇਸਿਕ ਨੀਡਸ ਦੇ ਲਈ, ਬਾਕੀ ਲਿਖ ਸਕਦੇ ਹੋ ਤਾਂ ਕੋਈ ਇਸ਼ੂ ਨਹੀਂ ਹੈਗਾ। ਸੋ ਹੈਲਥ ਕੇਅਰ, ਐਜੂਕੇਸ਼ਨ ਅਤੇ ਰਾਈਜ਼ ਇਨ ਦਾ ਕ੍ਰਾਈਮ, ਇਹ ਤਿੰਨ ਇਸ਼ੂ ਹੈਗੇ ਆ, ਤਾਂ ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਵਾਇੰਡ ਅਪ ਕਰਕੇ ਲਿਖ ਸਕਦੇ ਹੈਗੇ ਹੋ, ਠੀਕ ਹੈ ਜੀ। ਹੈਲਥ ਦਾ ਜਿਹੜਾ ਕਨੈਕਸ਼ਨ ਹੈਗਾ ਆ ਉਹ ਲਾਈਫ ਐਕਸਪੈਕਟੇਸ਼ਨ ਨਾਲ ਜੁੜ ਗਿਆ, ਜਿਹੜਾ ਐਜੂਕੇਸ਼ਨ ਦਾ ਕਨੈਕਸ਼ਨ ਆ ਉਹ ਜਿਹੜਾ ਟੈਲੈਂਟ ਲੋਸ ਜਾਂ ਅਪਰਚੁਨਿਟੀ ਜਿਹੜੇ ਆਪਾਂ ਗ੍ਰੈਬ ਕਰਦੇ ਹਾਂ ਉਹਦੇ ਨਾਲ ਜੁੜ ਗਿਆ, ਅਤੇ ਰਾਈਜ਼ ਇਨ ਦਾ ਕ੍ਰਾਈਮ ਓਵਰਆਲ ਸੁਸਾਇਟੀ ਦੇ ਵਿੱਚ ਜਿਹੜਾ ਕ੍ਰਾਈਮ ਦਾ ਰਾਈਜ਼ ਹੈਗਾ ਉਹ ਤਾਂ ਸਭੀ ਲਈ ਸਾਰਿਆਂ ਲਈ ਹੀ ਮੁਸ਼ਕਲਾਂ ਕ੍ਰੀਏਟ ਕਰੂਗਾ, ਠੀਕ ਹੈ ਜੀ। ਚਲੋ ਦਿਸ ਇਜ਼ ਦਾ ਪ੍ਰੋਬਲਮਸ ਦੈਟ ਕੈਨ ਅਰਾਈਜ਼ ਬਿਕੋਜ਼ ਆਫ ਦਿਸ ਪ੍ਰੋਬਲਮ। ਨਾਓ ਲੈਟ ਅਸ ਡਿਸਕਸ ਦਾ ਸਲਿਊਸ਼ਨਸ। ਸੋ ਜਿਹੜੇ ਸਲਿਊਸ਼ਨ ਆ, ਜਿਹੜੇ ਇਨਇਕੁਐਲਿਟੀ ਦਾ ਸਲਿਊਸ਼ਨ ਆ, ਸਭ ਤੋਂ ਜ਼ਿਆਦਾ ਇਹ ਗੌਰਮੈਂਟ ਦੇ ਹੱਥ 'ਚ ਹੈਗਾ।
इंडिविजुअल भी कुछ एफर्ट कर सकता, पर जरा खास करके पुअर पीपल जरा ज्यादा ये हाथ है गवर्नमेंट का है। सो गवर्नमेंट की कर सकती है, जिहड़े आपां प्रकॉज प्रेजेंट कर रहे हैं उस हिसाब नाल आपां सोल्यूशन प्रेजेंट कर सकते हैं। मान लो मैं कॉज प्रेजेंट कर रहा हैगा कि गवर्नमेंट अते लीडर्स विचकार कनेक्शन हैगा, वो फंड कर दे एक दूजे नूं, तां जिहड़े इत्थे इंडिविजुअल हैगे उह गवर्नमेंट नूं फोर्स कर सकते हैं ऐसे लॉ बनाउण दे लई कि उहनां दी जिहड़ी फंडिंग आ उन्हें ट्रांसपेरेंसी आवे। जिन्नी उन्हें फंडिंग ट्रांसपेरेंसी होगी उन्हें उस हिसाब नाल वो कनेक्शन क्लियर हो जाएगा, तो लोग भी वाइजली अपना जी फंडिंग करेंगे। ये एक अपना कर सकते हैं, थोड़ा जहा बहुत ज्यादा स्पेसिफिक हो जाएगी चीज है। या फिर जी गवर्नमेंट ऑनेस्ट भी हैगी है तो उन्होंने पॉलिसीज नहीं सही है तो उन्होंने यानी कि पॉलिसीज अच्छे बनाने चाहिए ने, जे यानी कि रिच पीपल है उन्होंने तो ज्यादा टैक्स कलैक्ट करना चाहिए, पुअर पीपल न अच्छिया सस्तियां जिहड़ियां पब्लिक फैसिलिटीज ने प्रोवाइड करनियां चाहीदियां ने। तां इस सेंस दे विच मैं गवर्नमेंट नूं यानी कि ऑनेस्ट गवर्नमेंट नूं किवें प्रेजेंट कर सकदा सोल्यूशन, मैं उह लिख सकदा यानी कि पॉलिसी च चेंज लाउणी पऊगी टैक्स कलैक्शन। हुण पॉलिसी च भी चेंज करना कि थोड़ा स्पेसिफिक आपां टैक्स कलैक्शन नूं कर सकदे हैगे। ठीक है जी। सो ਇਹ ਤਾਂ ਸੀ ਜੋ ਗਵਰਨਮੈਂਟ ਦੇ ਰਿਲੇਟਡ ਕਾਜ਼ ਸੀ ਉਹਨਾਂ ਦੇ ਸੋਲੂਸ਼ਨ। ਬਾਕੀ ਟੈਕਨੋਲੋਜੀ, ਜੋ ਟੈਕਨੋਲੋਜੀ ਇੱਕ ਕਾਜ਼ ਹੈਗਾ ਆ ਉਹਦਾ ਸੋਲੂਸ਼ਨ ਕੀ ਹੋ ਸਕਦਾ ਹੈਗਾ। ਜੋ ਟੈਕਨੋਲੋਜੀ ਆ ਪਹਿਲੀ ਤਾਂ ਜਿਹੜੀ ਯਾਨੀ ਕਿ ਅਨਸਕਿਲਡ ਲੇਬਰ ਹੈਗੀ ਆ ਉਹ ਆਪਣੇ ਆਪ ਨੂੰ ਅਪਗ੍ਰੇਡ ਕਰਨ ਬਾਰੇ ਸੋਚੇ, ਉਹ ਯਾਨੀ ਕਿ ਟ੍ਰੇਨਿੰਗ ਲੈਵੇ ਤੇ ਆਪਣੀ ਟ੍ਰੇਨਿੰਗ ਆਪਣੇ ਆਪ ਨੂੰ ਸਕਿਲਡ ਕਰੇ ਤੇ ਟੈਕਨੋਲੋਜੀ ਦਾ ਯੂਜ਼ ਕਰਨਾ ਸਿੱਖੇ। ਸੋ ਇਸ ਵੇ ਦੇ ਨਾਲ ਉਹ ਟੈਕਨੋਲੋਜੀ ਨੂੰ ਗ੍ਰੈਬ ਕਰਕੇ ਲੇਬਰ ਮਾਰਕੀਟ ਦੇ ਵਿੱਚ ਆਪਣੀ ਪੋਜੀਸ਼ਨ ਦੁਆਰਾ ਤੋਂ ਲੈ ਸਕਦੇ ਹੈਗੇ। ਸੋ ਉਹਨਾਂ ਨੂੰ ਆਪਣੇ ਸਕਿੱਲ ਕਿਨੇ ਅਪਗ੍ਰੇਡ ਕਰਨੇ ਪੈਣਗੇ, ਉਹ ਸਕਿੱਲ ਅਪਗ੍ਰੇਡ ਕਰਨ ਲਈ ਮੇ ਬੀ ਗਵਰਨਮੈਂਟ ਹੈਲਪ ਕਰ ਸਕਦੀ ਹੈ, ਜਾਂ ਫਿਰ ਖੁਦ ਜਿਹੜੇ ਰਿਚ ਪੀਪਲ ਹੈਗੇ ਆ ਉਹ ਵੀ ਆਪਣੀ ਇੱਕ ਅੱਛੀ ਯਾਨੀ ਕਿ ਵਰਕਫੋਰਸ ਮੇਨਟੇਨ ਕਰਨ ਲਈ ਉਹ ਵੀ ਦੇ ਸਕਦੇ ਆ। ਵੈਸੇ ਗਵਰਨਮੈਂਟ ਆਰ ਇੰਡੀਵਿਜੁਅਲ ਨੂੰ ਰਿਸਪੋਂਸੀਬਿਲਟੀ ਰੱਖ ਲੈਂਦੇ ਆ, ਪਰ ਰਿਚ ਪੀਪਲ ਨੂੰ ਇਹਨਾਂ ਵਿੱਚ ਇਨਵੋਲਵ ਹੀ ਨਹੀਂ ਕਰਦੇ ਹੈਗੇ। ਸੋ ਇਹ ਦੋ ਇਸ਼ੂ ਸੀ ਟੈਕਨੋਲੋਜੀ ਦਾ ਜਿਹਨੂੰ ਆਪਾਂ ਕਿਵੇਂ ਸੋਲਿਊਸ਼ਨ ਪੁੱਟ ਅਪ ਕਰ ਸਕਦੇ ਹਾਂ ਤੇ ਇੱਕ ਰੋਂਗ ਪੋਲਿਸੀ ਵਗੈਰਾ ਦਾ। ਠੀਕ ਹੈ ਜੀ। ਸੋ ਦੈਟਸ ਇਟ ਫਾਰ ਟੁਡੇ।